ਤੁਹਾਨੂੰ ਵੀ ਬਾਹਰ ਨਿਕਲਦੇ ਆਉਂਦੀਆਂ ਹੈਗੀਆਂ ਨੇ ਛਿੱਕਾਂ। ਇਹ ਠੰਡ ਕਰਕੇ ਨਹੀਂ ਹੁੰਦਾ, ਇਹ ਤੁਹਾਡਾ ਦਿਮਾਗ ਉਦੋਂ ਕਨਫਿਊਜ਼ ਹੋ ਜਾਂਦਾ ਹੈ। ਜਦੋਂ ਬ੍ਰਾਈਟ ਸਨਲਾਈਟ ਤੁਹਾਡੇ ਅੱਖਾਂ 'ਤੇ ਪੈਂਦੀ ਹੈ, ਫਿਰ ਆਪਟਿਕ ਨਰਵ ਬ੍ਰੇਨ ਨੂੰ ਦਿੰਦੀ ਹੈ ਸਿਗਨਲ ਕਿ ਨੱਕ ਵਿੱਚ ਹੋ ਰਹੀ ਹੈ ਕੋਈ ਇਰੀਟੇਸ਼ਨ। ਫਿਰ ਬੋਡੀ ਕਹਿੰਦੀ ਹੈ ਸਿਸਟਮ ਐਰਰ, ਛਿੱਕ ਮਾਰੋ ਆ ਛੀ। ਅਤੇ ਇਸੇ ਨੂੰ ਕਹਿੰਦੇ ਨੇ ਫੋਟਿਕ ਸਨੀਜ਼ ਰਿਫਲੈਕਸ। ਕਿਆ ਬਾਤ ਹੈ, ਸ਼ਰਮਾ ਜੀ ਵਾਕਿੰਗ ਪਰ ਆਏ ਹੈ। ਇਹ ਲਗਭਗ 4 ਬੰਦਿਆਂ ਵਿੱਚ 1 ਬੰਦੇ ਨੂੰ ਹੁੰਦਾ ਹੀ ਹੁੰਦਾ ਹੈ। ਮਤਲਬ ਤੁਸੀਂ ਵਰੇ ਨਹੀਂ, ਬਸ ਲਿਮਟਿਡ ਹੀ ਸੁਣੋ, ਜਿਵੇਂ ਕਿ ਆਹ ਬਾਈ ਨੂੰ।